ਕੈਮਰਾ ਐਕਸ਼ਨ। ਰਾਤ ਦੇ ਤਕਰੀਬਨ 7 ਤੋਂ 7:30 ਵੱਜ ਚੁੱਕੇ ਨੇ। ਅਸੀਂ 15 ਤੋਂ 20 ਬੰਦਿਆਂ ਨੇ ਇੱਥੇ ਸ਼੍ਰੀ ਸ਼ੇਖਰ ਸ਼ੁਕਲਾ ਜੀ ਨੂੰ ਇੱਥੇ ਘੇਰਿਆ ਸੀਗਾ ਤੇ ਉਹ ਸਾਡੇ ਲਵੇ ਆਏ ਤੇ ਸਾਡੇ ਲਵੇ ਗੱਲ ਕਰਕੇ ਗਏ ਨੇ। ਅਸੀਂ ਸਵੇਰ ਤੇ ਉਹਨਾਂ ਨਾਲ ਤੀਜੀ ਮੀਟਿੰਗ ਕਰ ਚੁੱਕੇ ਹਾਂ। ਸੈਕਟਰੀ ਸਾਹਿਬ ਨਾਲ ਸਾਡੀਆਂ 2 ਮੀਟਿੰਗਾਂ ਹੋਈਆਂ ਨੇ। ਇਸ ਦਾ ਨਤੀਜਾ ਇਹ ਨਿਕਲਿਆ ਹੈ ਕਿ ਪੀਟਰ ਪਲੈਸਵੀ ਕਲਰਕ ਦੀ ਆਨਸਰ ਕੀ ਕੱਲ ਨੂੰ ਆ ਜਾਵੇਗੀ ਤੇ 3 ਦਿਨ ਮਿਲਣਗੇ ਆਬਜੈਕਸ਼ਨ ਰੇਸ ਕਰਨ ਦੇ ਲਈ। ਤੇ ਆਬਜੈਕਸ਼ਨ ਰੇਸ ਕਰਨ ਤੋਂ ਬਾਅਦ ਆਪਣਾ ਪੜਾ ਕੀ ਹੋਏਗਾ, ਵੈਸੇ ਤਾਂ ਕੱਲ ਨੂੰ ਆ ਜਾਣੀ ਹੈ 100% ਸਿਕਿਉਰਿਟੀ ਹੈ। ਪਹਿਲਾਂ ਉਹਨਾਂ ਨੇ ਟਾਈਮ, ਕੁਝ ਬੱਚੇ ਇਸ ਗੱਲ ਤੋਂ ਹੱਸ ਵੀ ਸਕਦੇ ਨੇ, ਪਹਿਲਾਂ ਉਹਨਾਂ ਨੇ ਟਾਈਮ ਸਾਨੂੰ 5 ਵਜੇ ਦਾ ਦਿੱਤਾ ਸੀ, ਪਰ ਉਹ ਕਹਿੰਦੇ ਵੀ ਕੁਝ ਤਕਨੀਕੀ ਕਾਰਨਾਂ ਕਰਕੇ, ਸਾਨੂੰ ਪਤਾ ਉਹ ਤਕਨੀਕੀ ਕਾਰਨ ਟਾਲ ਮਟੋਲ ਨੇ ਵੀ ਅੱਜ ਦਾ ਦਿਨ ਹੋਰ ਟਪਾਓ। ਪਰ ਅੱਜ ਅਸੀਂ ਤੁਹਾਨੂੰ ਇੱਕ ਗੱਲ ਕਹਿ ਦਿੰਦੇ ਵੀ ਕੱਲ ਨੂੰ ਆਨਸਰ ਕੀ 100% ਆ ਰਹੀ ਹੈ ਤੇ ਆਨਸਰ ਕੀ ਹੋਣ ਤੋਂ ਬਾਅਦ 3 ਦਿਨਾਂ ਦੇ ਆਬਜੈਕਸ਼ਨ ਨੇ। ਇਹਨਾਂ ਨੂੰ 4 ਤੋਂ 5 ਦਿਨ ਹੋਰ ਦਿੱਤੇ ਜਾਣਗੇ ਤੇ ਉਸ ਤੋਂ ਬਾਅਦ ਆਪਣਾ ਰਿਜ਼ਲਟ ਦੀ ਮੰਗ ਕਰਕੇ ਆਪਾਂ ਟਾਈਪਿੰਗ ਡੇਟ ਇਹਨਾਂ ਤੋਂ ਲੈ ਕੇ ਹੀ ਜਾਵਾਂਗੇ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਇੱਕ ਗੱਲ ਛੋਟੀ ਜਿਹੀ ਆਪਾਂ ਹੋਰ ਕਰਨਾ ਚਾਹੁੰਦੇ ਹਾਂ। ਅਸੀਂ ਇੰਨੇ ਬੰਦੇ ਉਰੇ 15 ਬੰਦੇ ਕਹਿ ਕੇ ਆਏ ਸੀ ਵੀ ਬੈਠਾਂਗੇ ਤਾਂ ਅਸੀਂ ਬੈਠੇ ਆ ਭਾਈ, ਵੀ 15 ਵੀ ਹੋ ਗਏ ਅਸੀਂ ਬੈਠਾਂਗੇ। ਇੱਥੇ ਸਾਡੀਆਂ ਨਾਲ ਭੈਣਾਂ ਵੀ ਬੈਠੀਆਂ ਨੇ। ਹੁਣ ਅਸੀਂ ਗੁਰਦੁਆਰਾ ਜਾ ਕੇ ਲੰਗਰ ਪਾਣੀ ਛਕ ਕੇ ਫਿਰ ਆ ਕੇ ਇੱਥੇ ਬੈਠਣ ਦੀ ਕੋਸ਼ਿਸ਼ ਕਰਾਂਗੇ ਤੇ ਕੱਲ ਨੂੰ ਆਨਸਰ ਕੀ ਬੁਲਾ ਕੇ ਹੀ ਘਰੇ ਆਵਾਂਗੇ। ਧੰਨਵਾਦ। ਜਿੰਦਾਬਾਦ ਇਨਕਲਾਬ ਜਿੰਦਾਬਾਦ। ਇਹ ਭਗਤ ਸਿੰਘ ਦਾ ਨਾਰਾ ਸੀ। ਇਹ ਸੀ ਕੋਈ ਵਾਇਲੈਂਟ ਤਰੀਕਾ ਨਹੀਂ ਅਪਣਾ ਰਹੇ ਹੈਗੇ, ਇੱਕ ਸ਼ਾਂਤਮਈ ਤਰੀਕੇ ਨਾਲ ਅਸੀਂ ਧਰਨੇ ਦੇ ਵਿੱਚ ਬੈਠੇ ਸੀ ਤੇ ਧਰਨੇ ਦੇ ਵਿੱਚ ਬਹਿ ਕੇ ਸਾਨੂੰ ਇਹ ਫਲ ਮਿਲਿਆ ਹੈ। ਸਾਡੀ ਇੱਕ ਹੋਰ ਵੀਰ ਨਾਲ ਗੱਲ ਹੋਈ ਹੈ ਜੋ ਸਾਰੀਆਂ ਚੀਜ਼ਾਂ ਅਪਲੋਡ ਕਰਦਾ ਹੈ। ਉਹਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਹੈ ਵੀ ਕੱਲ ਨੂੰ ਤੁਹਾਡੀ ਆਨਸਰ ਕੀ 100% ਆ ਜਾਵੇ। ਧੰਨਵਾਦ।